मोसो न दीन दयाल न तो सर, मोसो अज्ञान न तो सो बिचारी। तेरे जैसा कोई विचारक नहीं है, मेरे जैसा कोई अज्ञानी नहीं। तीसरी पंक्ति, मोसो न पतत पावन तो सर, मोसो बेकारी न तो सो उपकारी। मेरे जैसा कोई पतत नहीं, पर हे प्रभु तेरे जैसा कोई पतत पावन भी नहीं है। इस रूहे जमीन ते मेरे जैसा कोई विकारी नहीं है, ना कुछ होना है, कुछ भी नहीं, कुछ। पर तेरे जैसा कोई उपकारी नहीं है, मोसो विकारी ना तोसो उपकारी। मोरे है अवगुण तो गुण सागर, जातर सातल पोट तिहारी। तू गुणा दा सागर है, मैं अवगुणा दा सागर। जेता समुंद सागर नीर भरया, तेते अवगुण हमारे। मैं सब कुछ हाँ, मैं सब कुछ हाँ। संसार दे चल सकदा, संसार दे चलाया जा सकदा है, निरंकार दी दरगाह विच नहीं, गुरु दी दरगाह विच नहीं। उत्थे आके ते ही आखना पैना, मैं कुछ भी नहीं, मैं कुछ भी नहीं। बीज जिस दिन ना कुछ हो जाता है, मिट्टी हो जाता है, उसे दिन दरख्त बनता है। बिल्कुल ना कुछ हो गए, बीज आखे मैं सब कुछ हाँ, तो सब कुछ होने तो रह जाएगा। ना दरख्त बन सकेगा, ना शाखा बन सकेगा, ना फूल बन सकेगा, ना फल बन सकेगा। ना कुछ हो के ही मनुख सब कुछ हो जाता है। भाई साहब भाई गुरदास जी का दूसरा सवैया, भाई साहब कहते ने, रूपहीन कुलहीन गुणहीन ज्ञानहीन शोभाहीन भागहीन तपहीन बावरी। कावे चाल भी ऐसी है जिस उत्ते बड़े बड़े विद्वान आशिश कर उठते हैं। इति प्यो दादे का खोल डिठा गजाना, पिता अकाल पुरख, दादा अकाल पुरख, पिता गुरु नानक देव जी महाराज। ये सारा खजाना बड़ा पे है, कोई खोले ते सही, कोई खोले ते सही। खजाना खोलिया नहीं, इस वास्ते कंगालता बनी हुई है। जितना ज्ञान दा साहित सिख जगत कोल है, शायद ही किसी कोल। पर जितनी अनगैली इस कौम ने कीती है, शायद ही किसी ने कीती हो। ये भी मैं अर्ज नहीं खोले। भाई साहब कहते ने, ऐ खूबियां मेरे कोल नहीं ने, रूपहीन कुलहीन गुणहीन ज्ञानहीन शोभाहीन भागहीन तपहीन बावरी। पहली पंक्ति, ना साडे कोल कोई शोभा है, ना कोई साडी कुल उच्ची है, ना साडे कोल कोई रूप रंग है, ना साडे कोल कोई ज्ञान है, ना कोई साडे कोल गुण है। मैं अर्ज करा, बिल्कुल खाली चौली, बिल्कुल खाली हिरदा जड़ा लेके आए, वो ही भरिया जाता है। पहले ही भरिया होया गुणा नाल, कला नाल, मैं सब कुछ हाँ, मैं सब कुछ हाँ, मैं सब कुछ हाँ। यकीन जानो खाली चले जाए। ये ते बड़ा सोहना उदाहरण देता है भगत कबीर ने। कबीर कहते ने, हर है खांड रेत में बिखरी, हस्ती चुनी न जाए हस्ती हाथी। कहो कबीर कुल जात पात तज, चीटी हो चुन खाए। ये जो खंड दे दाने रेत दे च बिखरे पैने, ये हाथी नहीं चुन सकता, हाथी ते दूरों दिखाई देता। ये तशबीह दीती है जो धार्मिक सभा दे च भी अपनी प्रदर्शनी करे, मैं कुछ हाँ। कबीर कहते ना, हाथी आया है, हाथी आया। जो मंदिर मस्जिद गुरुद्वारे च भी आके, मैं कुछ हाँ, मेरी भी कोई होंद है, असी एवें नहीं हाँ, ये हाथी आया है। ये सूंड मारेगा, शायद एक अद दाना खंडदा आ जाए,
ਹਜ਼ਾਰਾਂ ਦਾਣੇ ਰੇਤ ਦੇ ਆ ਜਾਣਗੇ, ਫਿੱਕਾ ਆਏਗਾ ਫਿੱਕਾ ਚਲਾ ਜਾਏਗਾ। ਔਖੇ ਨਾ ਹੋਣਾ, ਬਰਦਾਸ਼ਤ ਕਰ ਲੋਗੇ। ਅਗਰ ਕੋਈ ਸਹੀ ਚਲਾ ਗਿਆ, ਸਮਝ ਲੈਣਾ ਹਾਥੀ ਬਣ ਗਿਆ, ਵਰਨਾ ਇੱਥੇ ਤਾਂ ਖੰਡ ਵਿਖਰੀ ਪਈ ਹੈ, ਇੱਥੇ ਤਾਂ ਕੋਈ ਖੰਡ ਦੀ ਕਮੀ ਨਹੀਂ। ਸਤਿਗੁਰਾਂ ਦੇ ਬਚਨ ਖੰਡ ਨੇ, ਸਤਿਗੁਰਾਂ ਦੇ ਬੋਲ ਖੰਡ ਨੇ, ਗੁਰੂ ਦੀ ਬਾਣੀ ਅੰਮ੍ਰਿਤ ਹੈ। ਹਰ ਹੈ ਖੰਡ ਰੇਤ ਮੇਂ ਬਿਖਰੀ, ਅਸਥੀ ਚੁਣੀ ਨਾ ਜਾਏ, ਕਹੋ ਕਬੀਰ ਕੁਲ ਜਾਤ ਪਾਤ, ਤਜ ਚੀਟੀ ਹੋਏ ਚੁਣ ਖਾਏ। ਹੁਣ ਹਾਥੀ ਇੱਕ ਆਵੇ, ਦੂਰੋਂ ਵੀ ਦਿਖਾਈ ਦੇਵੇਗਾ, ਕੀੜੀ ਤਾਂ ਸ਼ਾਇਦ ਇੱਥੇ ਵੀ ਨਹੀਂ ਦਿਖਾਈ ਦੇਵੇਗੀ। ਅਗਰ ਆ ਰਹੀ ਹੋਵੇ, ਇਸ 'ਤੇ ਆ ਰਹੀ ਹੋਵੇ ਸਿੱਧੀ, ਇੱਥੇ ਕੀੜੀ ਦਿਖਾਈ ਦੇਵੇਗੀ। ਹਾਥੀ ਦੂਰੋਂ ਵੀ ਦਿਖਾਈ ਦੇਵੇਗਾ, ਹਾਥੀ ਕੋਲ ਵੀ ਨਹੀਂ ਦਿਖਾਈ। ਇਤਨਾ ਗੁਪਤ ਹੋ ਜਾ, ਇਤਨਾ ਨਾ ਕੁਛ ਹੋ ਜਾ, ਤੂੰ ਕਿਸੇ ਥਾਂ ਵੀ ਆਪਣੀ ਪ੍ਰਦਰਸ਼ਨੀ ਨਾ ਕਰੇ, ਕੀੜੀ ਜੈਸਾ ਹੋ ਜਾ। ਕਹੋ ਕਬੀਰ ਕੁੱਲ ਜਾਤ ਪਾਤ ਛੱਡ, ਛੱਡ ਕੁੱਲ ਨੂੰ, ਛੱਡ ਜਾਤ ਪਾਤ ਨੂੰ, ਛੱਡ ਤਨ ਦੇ ਮਾਣ ਨੂੰ, ਤਨ ਦੇ ਮਾਣ ਨੂੰ, ਕੀੜੀ ਜੈਸਾ ਹੋ ਜਾ, ਨਾ ਕੁਛ ਹੋ ਜਾ। ਉਹਦਾ ਮੋਹ ਖੰਡ ਦੇ ਦਾਣਿਆਂ ਨਾਲ ਭਰ ਜਾਏਗਾ, ਰੇਤ ਦੇ ਵਿੱਚੋਂ ਵੀ ਕੀੜੀ ਖੰਡ ਚੁਣ ਲਏਗੀ। ਭਾਵੇਂ ਬੇਰਸ ਆਈ ਹੋਵੇਗੀ, ਰਸ ਨਾਲ ਭਰ ਕੇ ਚਲੀ ਜਾਏਗੀ। ਭਾਵੇਂ ਸੰਸਾਰ ਦੇ ਵਿੱਚ ਬੇਰਸ ਆਇਆ ਹੋਵੇਗਾ, ਰਸ ਨਾਲ ਚਲਾ ਜਾਏਗਾ, ਕਿਉਂਕਿ ਕੀੜੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇਹ ਬੋਲ ਸਰਵਨ ਕਰਨਾ, ਕਿਹੜੀ ਕਿਹੜੀਆਂ ਗੱਲਾਂ ਮਨੁੱਖ ਨੂੰ ਹਾਥੀ ਬਣਾ ਦੇਣੀਆਂ। ਇਹ ਹੈ ਮੇਰੇ ਕੋਲ, ਇਹ ਹੈ ਮੇਰੇ ਕੋਲ, ਇਹ ਹੈ ਮੇਰੇ ਕੋਲ, ਇਹ ਸੰਸਾਰ ਦੇ ਵਿੱਚ ਨੁਮਾਇਸ਼ ਕਰ, ਗੁਰੂ ਕੋਲ ਨਹੀਂ ਚੱਲੇਗਾ, ਪਰਮਾਤਮਾ ਦੇ ਅੱਗੋਂ ਨਹੀਂ ਚੱਲੇਗਾ। ਭਾਈ ਸਾਹਿਬ ਕਹਿੰਦੇ ਨੇ ਰੂਪਹੀਨ ਕਿਉਂ ਨਹੀਂ ਚੱਲੇਗਾ, ਸਭ ਕੁਝ ਤਾਂ ਉਸਦਾ ਦਿੱਤਾ ਹੈ, ਅਤੇ ਉਸਦੇ ਦਿੱਤੇ ਹੋਏ ਦਾ ਉਹਦੇ ਸਾਹਮਣੇ ਕੀ ਮਾਣ ਕਰੇਗਾ, ਇਸ ਤਰ੍ਹਾਂ ਮਾਣ ਕਰੇਗਾ। ਐਸਾ ਕੀ ਹੈ ਜੋ ਤੇਰਾ ਆਪਣਾ ਹੋਵੇ? ਇਹ ਸੂਰਜ ਤੇਰਾ ਆਪਣਾ ਹੈ, ਜੇ 5 ਮਿੰਟ ਵਾਸਤੇ ਵੀ ਨਾ ਹੋਵੇ ਤਾਂ ਸਾਰੀ ਦੁਨੀਆ ਖਤਮ ਹੋ ਜਾਏਗੀ, ਸਭ ਕੁਝ ਠੰਡਾ ਹੋ ਜਾਏਗਾ। ਇਹ ਤੇਰਾ ਆਪਣਾ, ਇਹ ਹਵਾ ਵਗਦੀ ਹੋਈ ਤੇਰੀ ਆਪਣੀ ਹੈ, ਇਹ ਧਰਤੀ ਤੇਰੀ ਆਪਣੀ ਹੈ, ਸਭ ਕੁਝ ਪਰਮਾਤਮਾ ਦਾ ਬਣਾਇਆ ਹੋਇਆ ਹੈ। ਤੂੰ ਇਹ ਅੱਖਾਂ ਆਪ ਬਣਾਈਆਂ ਨੇ, ਹੱਥ ਪੈਰ ਆਪ ਬਣਾਏ ਨੇ, ਇੱਕ ਇੱਕ ਅੰਗ ਪ੍ਰਭੂ ਦਾ ਦਿੱਤਾ ਹੋਇਆ ਦਾਨ ਹੈ। ਇਹ ਤਾਂ ਉਹ ਦਿਨ ਕਦਰ ਪੈਂਦੀ ਹੈ ਜਦ ਕਿਧਰੇ ਇੱਕ ਅੱਧ ਅੰਗ ਨਾਕਾਰਾ ਹੋ ਜਾਂਦਾ, ਫਿਰ ਪਤਾ ਚੱਲਦਾ ਇੱਕ ਅੰਗ ਦੀ ਕਿਤਨੀ ਕੀਮਤ, ਕਿਤਨੀ ਮਹਿਮਾ। ਤਾਂ ਭਾਈ ਸਾਹਿਬ ਕਹਿੰਦੇ ਨੇ ਰੂਪਹੀਨ, ਕੁੱਲਹੀਨ, ਗੁਣਹੀਨ, ਗਿਆਨਹੀਨ, ਅਰਥ ਆਪਣੇ ਆਪ ਸਮਝਦੇ ਜਾਣਾ, ਸਰਲ ਹੈ ਸਵਈਆ। ਰੂਪਹੀਨ, ਕੁੱਲਹੀਨ, ਗੁਣਹੀਨ, ਗਿਆਨਹੀਨ, ਸੋਭਾਹੀਨ, ਭਾਗਹੀਨ, ਤਪਹੀਨ, ਬਾਵਰੀ, ਕੋਈ ਤਪ ਨਹੀਂ ਹੈ, ਕੋਈ ਜਪ ਨਹੀਂ। ਹੇ ਗੁਰੂ, ਬਾਵਰੀ ਪਾਗਲ ਵੀ ਹਾਂ, ਕੋਈ ਸਿਆਣਪ ਨਹੀਂ। ਦੂਸਰੀ ਪੰਕਤੀ, ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ, ਤੈਨੂੰ ਦੇਖ ਸਕਾਂ ਅੱਖਾਂ ਕੋਈ ਨਹੀਂ ਅੰਧਾ, ਤੈਨੂੰ ਸੁਣ ਸਕਾਂ ਕੰਨ ਕੋਈ ਨਹੀਂ ਬਹਿਰਾ, ਤੇਰੇ ਤੱਕ ਆਪਣੇ ਬੋਲ ਪੁਛਾ ਸਕਾਂ ਜ਼ਬਾਨ ਕੋਈ ਨਹੀਂ ਗੁੰਗਾ, ਸੂਦੇ ਹਸਤ ਨਾ ਪਾਵਰੀ, ਹੱਥ ਵੀ ਟੇੜੇ ਨੇ, ਪੈਰ ਵੀ ਟੇੜੇ ਨੇ, ਹੱਥ ਵੀ ਗਲਤ ਕਰਦੇ ਨੇ, ਪੈਰ ਵੀ ਗਲਤ ਪਾਸੇ ਜਾਂਦੇ ਨੇ, ਨਾ ਹੱਥ ਸਿੱਧੇ ਨੇ, ਨਾ ਪੈਰ ਸਿੱਧੇ ਨੇ, ਨਾ ਜ਼ਬਾਨ ਕੰਮ ਕਰਦੀ ਹੈ, ਨਾ ਅੱਖਾਂ ਕੰਮ ਕਰਦੀ। ਹੋਵੇਗਾ ਸੁਜਾਖਾ ਮਨੁੱਖ ਸੰਸਾਰ ਦੇ ਤਲ 'ਤੇ, ਗੁਸਤਾਖੀ ਮਾਫ, ਨਿਰੰਕਾਰ ਦੇ ਤਲ 'ਤੇ ਤਾਂ ਅੰਦਾ ਔਰ ਕੀ। ਇਸ ਵਾਸਤੇ ਪਤਾ ਗੁਰੂ ਨਾਨਕ ਨੂੰ ਸਾਫ਼ ਕਹਿਣਾ ਪਿਆ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਣ ਨਾ, ਇਹ ਅੰਧੇ ਨਹੀਂ ਨੇ, ਇਹਨਾਂ ਨੂੰ ਤਾਂ ਸੰਸਾਰ ਦਿਖਾਈ ਦਿੰਦਾ, ਇਹ ਦੋ ਅੱਖਾਂ ਸੰਸਾਰ ਨੂੰ ਵੇਖਦੀਆਂ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਣ ਨਾ, ਹੈ ਅੰਧੇ ਸਹੀ ਨਾਨਕਾ ਜੋ ਖਸਮੋਂ ਗੋਥੇ ਜਾਏ।
ਇਤਨੇ ਅੰਧੇ ਦੁਨੀਆਂ ਵਿੱਚ ਨਹੀਂ ਨੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ, ਥੋੜ੍ਹੇ, ਬਹੁਤ ਥੋੜ੍ਹੇ। ਪਰ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ, ਇਹ ਤਾਂ ਅੰਧਿਆਂ ਨਾਲ ਸੰਸਾਰ ਭਰਿਆ ਪਿਆ, ਅੰਧਿਆਂ ਨਾਲ ਸੰਸਾਰ ਭਰਿਆ। ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨ, ਅਕਲ ਵੀ ਕੋਈ ਨਹੀਂ, ਸਮਝ ਵੀ ਕੋਈ, ਬੁੱਧ ਬਲਹੀਨ, ਸੂਦੇ ਹਸਤ ਨਾ ਪਾਵਰੀ। ਤੀਸਰੀ ਪੰਕਤੀ, ਪ੍ਰੀਤਹੀਨ, ਰੀਤਹੀਨ, ਪਾਏ ਬੈ ਪ੍ਰਤੀਤਹੀਨ, ਚਿੱਤਹੀਨ, ਬਿੱਤਹੀਨ, ਸਹਿਜ ਸੁਭਾਵਰੀ। ਕੋਈ ਪ੍ਰੀਤ ਕੋਈ ਨਹੀਂ, ਇਹ ਪ੍ਰਭੂ ਤੇਰੇ ਨਾਲ ਕੋਈ ਪਿਆਰ ਨਹੀਂ। ਅਤੇ ਜਿਸ ਰੀਤ ਰਿਵਾਜ ਦੇ ਨਾਲ ਪਿਆਰ ਪੈਦਾ ਹੋ ਸਕਦਾ, ਤੈਨੂੰ ਰੀਤ ਰਿਵਾਜ ਚੰਗੀ ਲੱਗਦੀ, ਉਹ ਹੈ ਹੀ ਕੋਈ ਨਹੀਂ, ਉਹ ਵੀ ਆਪਣੇ ਕੋਲ, ਉਹ ਮਰਿਆਦਾ ਵੀ ਆਪਣੇ ਕੋਲ। ਪ੍ਰੀਤਹੀਨ, ਰੀਤਹੀਨ, ਪਾਏ ਬਹਿ ਪ੍ਰਤੀਤਹੀਨ, ਤੇਰਾ ਕੋਈ ਭੈ ਨਹੀਂ ਹੈ। ਮਨੁੱਖ ਮਨੁੱਖ ਤੋਂ ਡਰਦਾ, ਮਨੁੱਖ ਕਾਨੂੰਨ ਤੋਂ ਡਰਦਾ, ਮਨੁੱਖ ਕੋਈ ਖੁਦਾ ਤੋਂ ਨਹੀਂ ਡਰਦਾ, ਮਨੁੱਖ ਕੋਈ ਗੁਰੂ ਤੋਂ ਨਹੀਂ ਡਰਦਾ। ਕੁਝ ਗਲਤ ਕਰਨਾ ਹੋਵੇ ਤਾਂ ਮਨੁੱਖ ਦੇਖਦਾ, ਕੋਈ ਮਨੁੱਖ ਦੇਖਦਾ ਤਾਂ ਨਹੀਂ ਪਿਆ, ਜਾਂ ਕਿਧਰੇ ਕਾਨੂੰਨ ਦੀ ਨਿਗਾਹ 'ਤੇ ਨਹੀਂ ਆ ਜਾਵਾਂਗਾ। ਅਤੇ ਜੇ ਕਾਨੂੰਨ ਦੀ ਨਿਗਾਹ 'ਚ ਵੀ ਨਹੀਂ ਆ ਸਕਦੇ ਅਤੇ ਬੰਦਾ ਵੀ ਨਹੀਂ ਦੇਖ ਰਿਹਾ, ਤਾਂ ਫਿਰ ਕਿਹਦਾ ਡਰ? ਸਾਰੀ ਜਗ੍ਹਾ ਬੰਦੇ ਨਹੀਂ ਦੇਖਦੇ, ਗੁਨਾਹ ਕੀਤੇ ਜਾ ਸਕਦੇ ਨੇ। ਸਾਰੀ ਜਗ੍ਹਾ ਕਾਨੂੰਨ ਦੀ ਪਹੁੰਚ ਵੀ ਨਹੀਂ ਆਉਂਦੀ, ਅਨਰਥ ਕੀਤਾ ਜਾ ਸਕਦਾ। ਇਤਨਾ ਹੀ ਖਿਆਲ ਆ ਜਾਏ, ਪਰਮਾਤਮਾ ਦੇਖ ਰਿਹਾ ਉੱਥੇ ਸਾਰੀ ਜਗ੍ਹਾ 'ਤੇ, ਤੂੰ ਸਭ ਨਹੀਂ ਥਾਂ ਹੀ, ਤਾਂ ਹੀ ਮਨੁੱਖ ਬਚ ਸਕਦਾ, ਉਂਝ ਨਹੀਂ ਬਚ। ਸਾਰੀ ਦੁਨੀਆਂ 'ਚ ਕਾਨੂੰਨ ਹੈ, ਔਰ ਸਖ਼ਤ ਤੋਂ ਸਖ਼ਤ ਕਾਨੂੰਨ ਹੈ। ਐਸੀ ਕਿਹੜੀ ਜਗ੍ਹਾ ਹੈ ਜਿੱਥੇ ਚੋਰੀ, ਯਾਰੀ, ਦੁਰਾਚਾਰ, ਅਨਰਥ ਨਹੀਂ ਹੈ? ਦੱਸੋ, ਐਸੀ ਕਿਹੜੀ ਜਗ੍ਹਾ ਹੈ ਜਿੱਥੇ ਤਿੰਨ ਚੀਜ਼ਾਂ ਦਾ ਖਤਰਾ ਨਾ ਹੋਵੇ? ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਅਗਰ ਮਾਲ ਨੂੰ ਖਤਰਾ ਨਹੀਂ ਤਾਂ ਕਾਰ ਨੂੰ ਲਾ ਕਿਉਂ ਕਰਦੇ ਹੋ? ਘਰ ਨੂੰ ਤਾਲਾ ਲਾ ਕੇ ਕਿਉਂ ਆਉਂਦੇ? ਉਹ ਲਈ ਛੱਡੋ। ਸਭ ਕੁਝ ਦੀ ਸੇਫਟੀ ਕਰਨੀ ਪੈਂਦੀ, ਚੋਰੀ ਹੈ, ਯਾਰੀ ਹੈ, ਕਤਲੋ ਗਾਰਤ ਹੈ, ਕਿਧਰੇ ਛੋਟੇ ਰੂਪ ਵਿੱਚ, ਕਿਧਰੇ ਵੱਡੇ ਰੂਪ ਵਿੱਚ ਖਤਰਾ ਤਾਂ ਹਰ ਜਗ੍ਹਾ ਹੈ। ਪਰ ਮੈਂ ਅਰਜ਼ ਕਰਾਂ, ਕਾਨੂੰਨ ਦੀਆਂ ਨਿਗਾਹਾਂ ਸਭ ਜਗ੍ਹਾ ਨਹੀਂ ਆਉਂਦੀਆਂ, ਇਸ ਵਾਸਤੇ ਅਨਰਥ ਹੋ ਜਾਂਦੇ ਨੇ। ਬੰਦੇ ਦੀ ਨਿਗਾਹ ਵੀ ਹਰ ਵਕਤ ਹਰ 'ਤੇ ਨਹੀਂ ਆਉਂਦੀ, ਅਨਰਥ ਕਰਨ ਵਾਲੇ ਅਨਰਥ ਕਰਨ ਲੈਣਗੇ। ਮਨੁੱਖ ਦਾ ਭੈ ਮਨੁੱਖ ਨੂੰ ਪਾਪਾਂ ਤੋਂ ਨਹੀਂ ਬਚਾ ਸਕਦਾ, ਕਾਨੂੰਨ ਦਾ ਭੈ ਮਨੁੱਖ ਨੂੰ ਅਨਰਥ ਤੋਂ ਨਹੀਂ ਬਚਾ ਸਕਦਾ, ਪਰਮਾਤਮਾ ਦਾ ਭੈ ਬਚਾ ਸਕਦਾ। ਕਿਉਂ? ਪਰਮਾਤਮਾ ਦਾ ਭੈ ਹਿਰਦੇ ਨੂੰ ਨਿਰਮਲ ਕਰ ਦਿੰਦਾ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਪਰ ਵੇਖੇ ਰਾਮ ਹਦੂਰੇ। ਰਾਮ ਦੇ ਗੀਤ ਗਾਉਂਦਿਆਂ ਗਾਉਂਦਿਆਂ ਰਾਮ ਹਾਜ਼ਰ ਨਾਜ਼ਰ ਦਿਖਾਈ ਦਿੱਤਾ, ਮਨ ਭੈ ਦੇ 'ਚ ਆ ਗਿਆ, ਨਿਰਮਲ ਹੋ ਗਿਆ। ਰਾਮ ਹਰ ਜਗ੍ਹਾ ਵੇਖਦਾ, ਪ੍ਰਭੂ ਹਰ ਜਗ੍ਹਾ ਵੇਖਦਾ। ਪ੍ਰੀਤਹੀਨ, ਰੀਤਹੀਨ, ਬਾਏ ਬੈ ਪ੍ਰਤੀਤਹੀਨ, ਚਿੱਤਹੀਨ, ਬਿੱਤਹੀਨ, ਸਹਿਜ ਸੁਭਾਵਰੀ। ਚਿੱਤਹੀਨ, ਚੇਤੇ ਸ਼ਕਤੀ ਕਰਕੇ ਵੀ ਕਮਜ਼ੋਰ ਹਾਂ, ਕਹਿੰਦੇ ਨਾ ਪਰਮਾਤਮਾ ਨੂੰ ਚੇਤੇ ਕਰੋ, ਯਾਦ ਕਰੋ, ਭੁੱਲ ਭੁੱਲ ਜਾਂਦਾ, ਬਾਰ ਬਾਰ ਭੁੱਲਦਾ। ਚਿੱਤ ਕੋਈ ਨਹੀਂ, ਚੇਤੇ ਸ਼ਕਤੀ ਵੀ ਕੋਈ ਨਹੀਂ, ਬਿੱਤ ਸਮਰੱਥਾ ਵੀ ਕੋਈ ਨਹੀਂ, ਤਾਕਤ ਵੀ ਕੋਈ। ਪ੍ਰੀਤਹੀਨ, ਰੀਤਹੀਨ, ਪਾਏ ਬਹਿ ਪ੍ਰਤੀਤਹੀਨ, ਚਿੱਤਹੀਨ, ਬਿੱਤਹੀਨ, ਸਹਿਜ ਸੁਭਾਵਰੀ। ਅਗਲੀਆਂ ਪੰਕਤੀਆਂ ਬੜੀ ਬਾਕਮਾਲ ਨੇ। ਅੰਗ ਅੰਗਹੀਨ, ਤੀਨਾ ਦੀਨ ਪ੍ਰਾਚੀਨ, ਲਗ ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ। ਇਹ ਪ੍ਰਭੂ ਕਿਵੇਂ ਤੈਨੂੰ ਪ੍ਰਾਪਤ ਕਰੀਏ? ਨਾ ਪੈਰ ਨੇ, ਨਾ ਹੱਥ ਨੇ, ਨਾ ਜ਼ਬਾਨ ਹੈ, ਨਾ ਅੱਖਾਂ ਨੇ, ਨਾ ਕੰਨ ਨੇ। ਇਹ ਪ੍ਰਭੂ ਨਿਰੇ ਅੰਧੇ ਨਹੀਂ, ਬੈਰੇ ਵੀ ਹਾਂ। ਇਹ ਪ੍ਰਭੂ ਬੈਰੇ ਹੀ ਨਹੀਂ, ਸਿਰਫ ਗੂੰਗੇ ਵੀ ਹਾਂ। ਇਹ ਪ੍ਰਭੂ ਨਿਰੇ ਗੂੰਗੇ ਨਹੀਂ, ਪਾਗਲ ਵੀ ਹਾਂ। ਇਹ ਪ੍ਰਭੂ ਨਿਰੇ ਪਾਗਲ ਵੀ ਨਹੀਂ, ਲੰਗੜੇ ਵੀ ਹਾਂ, ਟੁੰਡੇ ਵੀ ਹਾਂ। ਇਹ ਪ੍ਰਭੂ ਪ੍ਰੀਤ ਤੋਂ ਵੀ ਹੀਣੇ ਆ, ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਆਪਦੀ ਗਿਆਤ ਲਈ ਅਰਜ਼ ਕਰਾਂ, ਜਪ ਕਰਦਿਆਂ
ਇਹ ਅੰਦਰ ਖਿਆਲ ਆਉਂਦਾ, ਵਿਨਿਮਰਤਾ ਪੈਦਾ ਹੁੰਦੀ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਜਪ ਕਰਦਿਆਂ ਕਰਦਿਆਂ ਇੱਕ ਦਿਨ ਸਭ ਕੁਛ ਹੋ ਜਾਂਦਾ, ਮਨੁੱਖ ਪਰਮਾਤਮਾ ਹੋ ਜਾਂਦਾ। ਹਰ ਜਨ ਐਸਾ ਚਾਹੀਏ ਜੈਸਾ ਹਰੇ ਹੀ ਹੋਏ, ਨਦੀ ਸਾਗਰ ਹੋ ਜਾਂਦੀ ਹੈ, ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ, ਜੋਤ ਦੇ ਵਿੱਚ ਜੋਤ ਹੋ ਜਾਂਦਾ ਹੈ। ਪਰ ਸਭ ਕੁਛ ਹੋਣ ਵਾਸਤੇ ਪਹਿਲੇ ਨਾ ਕੁਛ ਹੋਣਾ ਪਏਗਾ, ਅਤੇ ਨਾ ਕੁਛ ਹੋਣਾ ਬੜਾ ਅਖਰਦਾ ਹੈ। ਬੰਦਾ ਜਗ੍ਹਾ ਜਗ੍ਹਾ 'ਤੇ ਦਿਖਾਉਂਦਾ ਮੈਂ ਕੁਝ ਹਾਂ, ਮੈਂ ਕੁਛ ਹਾਂ, ਹਜ਼ਾਰਾਂ ਤਰੀਕਿਆਂ ਨਾਲ ਦਿਖਾਉਂਦਾ, ਹਜ਼ਾਰਾਂ ਢੰਗਾਂ ਨਾਲ ਦਿਖਾਉਂਦਾ, ਪ੍ਰਦਰਸ਼ਨੀ ਕਰਦਾ, ਨੁਮਾਇਸ਼ ਕਰਦਾ। ਇਹਨੂੰ ਬੜੇ ਬਾਕਮਾਲ ਢੰਗ ਨਾਲ ਕਬੀਰ ਨੇ ਬਿਆਨ ਕੀਤਾ। ਕਹਿ ਕੇ ਮੈਂ ਸਮਾਪਤੀ ਕਰਾਂ, ਅੱਗੇ ਬਹੁਤਾ ਨਾ ਵਧਾਂ। ਕਬੀਰ ਕਹਿੰਦੇ, ਨਾਕੋਂ ਕਾਠੀ ਕਾਨੋਂ ਕਾਠੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਹ ਜਿਹੜੀ ਮਾਇਆ ਹੈ, ਮੈਂ ਇਹਦੇ ਕੰਨ ਕੱਟ ਦਿੱਤੇ ਨੇ, ਮੈਂ ਇਹਦਾ ਨੱਕ ਵੀ ਕੱਟ ਦਿੱਤਾ। ਕਬੀਰ ਨੂੰ ਪੁੱਛੀਏ, ਤੂੰ ਅਧੂਰਾ ਹੀ ਕੰਮ ਕੀਤਾ, ਗਲਾ ਕੱਟਣਾ ਸੀ, ਪੂਰਾ ਭੋਗ ਪਾਉਣਾ ਸੀ, ਕੀ ਨੱਕ ਕੱਟਿਆ, ਕੀ ਕੰਨ ਕੱਟੇ। ਆਪਦੀ ਗਿਆਤਲੀ ਅਰਜ਼ ਕਰਾਂ, ਮਾਇਆ ਦਾ ਸਿਰਫ ਨੱਕ ਆਉਂਦਾ, ਸਿਰਫ ਕੰਨ ਆਉਂਦੇ ਨੇ। ਮਾਇਆਧਾਰੀ ਦੀ ਪਹਿਚਾਣ ਕੀ? ਉਹ ਜੋ ਕੁਛ ਵੀ ਕਰੇਗਾ ਨੱਕ ਵਾਸਤੇ ਕਰੇਗਾ, ਸਾਡੀ ਨੱਕ ਰਹਿਣੀ ਚਾਹੀਦੀ ਹੈ। ਅਤੇ ਜੇ ਕਿਧਰੇ ਨਾ ਕੁਛ ਹੋ ਜਾਏ ਤਾਂ ਪਤਾ ਲੋਕ ਕੀ ਕਹਿੰਦੇ ਨੇ, ਉਹਦੀ ਤਾਂ ਨੱਕ ਕੱਟ ਗਈ, ਨੱਕ ਨਹੀਂ ਰਹੇ, ਉਹਦੀ ਤਾਂ ਨੱਕ ਕੱਟ ਗਏ। ਸਭ ਕੁਝ ਨੱਕ ਵਾਸਤੇ ਹੀ ਕਰਨਾ, ਫਿਰ ਕੰਨਾਂ ਨਾਲ ਸੁਣਨਾ ਲੋਕ ਕੀ ਆਖਦੇ ਨੇ, ਕੈਸੀ ਮਹਿਮਾ ਪੈ ਕਰਦੇ। ਬਸ ਮਾਇਆ ਦੀ ਇਹੀ ਪਹਿਚਾਣ। ਕਬੀਰ ਕਹਿੰਦੇ, ਆਪਾਂ ਉਹ ਨੱਕ ਕੱਟ ਦਿੱਤਾ, ਮਾਇਆ ਦਾ ਨੱਕ ਰੱਖਣ ਵਾਸਤੇ ਕੰਮ ਹੀ ਨਹੀਂ ਕਰਦੇ। ਦੂਸਰਾ, ਕੰਨਾਂ ਨਾਲ ਆਪਣੀ ਸ਼ੋਭਾ ਹੀ ਨਹੀਂ ਸੁਣਦੇ, ਹੁਣ ਪ੍ਰਭੂ ਦੀ ਸ਼ੋਭਾ ਸੁਣਨ ਦੇ 'ਚ ਇਤਨੇ ਮਸਤ ਹੋ ਗਏ ਹਾਂ, ਆਪਣੇ ਤਾਂ ਆਪ ਰਿਹਾ ਹੀ ਨਹੀਂ, ਅਸੀਂ ਤਾਂ ਨਾ ਕੁਛ ਹੋ ਗਏ। ਅੰਗ ਅੰਗ ਹੀਨ ਦੀਨਾ ਦੀਨ ਪ੍ਰਾਚੀਨ ਅਲੱਗ, ਚਰਨ ਸਰਨ ਕੈਸੇ ਪ੍ਰਾਪਤ ਹੋਏ ਰਾਵਰੀ। ਇਸ ਤਰ੍ਹਾਂ ਦਾ ਸਾਧਨਾ ਕਰਦਿਆਂ ਸਫਲਤਾ ਉਸਨੂੰ ਮਿਲੇਗੀ। ਕਿਸ ਨੂੰ? ਪਹਿਲੇ ਇਹ ਗੱਲ ਕਬੂਲ ਕਰੇ, ਕਿਹੜੀ? ਜਾਣੋ ਸਤ ਉਵੰਤੋ ਮਰਣੋ, ਮਰਨਾ ਹੈ। ਕਿਹੜੀ ਗੱਲ ਦਾ ਮਾਣ? ਚਾਰ ਦਿਨ ਦੀ ਜ਼ਿੰਦਗੀ। ਕਿਹੜੀ ਗੱਲ ਦਾ ਹੰਕਾਰ? ਤੂੰ ਸਭ ਕੁਛ ਹੈ, ਤੂੰ ਸਭ ਕੁਛ ਹੈ, ਮੌਤ ਨੇ ਇੱਕ ਦਿਨ ਤੈਨੂੰ ਨਾ ਕੁਛ ਕਰ ਦੇਣਾ, ਨਾ ਕੁਛ ਕਰ ਦੇਣਾ, ਮਿੱਟੀ ਕਰ ਦੇਣਾ, ਖਾਕ ਕਰ ਦੇਣਾ। ਮੌਤ ਤੇਰੇ ਤਨ ਨੂੰ ਨਾ ਕੁਛ ਕਰੇ, ਜਪ ਤਪ ਕਰਕੇ ਤੂੰ ਮਨ ਨੂੰ ਨਾ ਕੁਛ ਕਰਦੇ। ਅਤੇ ਮਨ ਦਾ ਨਾ ਕੁਛ ਹੋਣਾ ਹੰਕਾਰ ਦਾ ਮਿੱਟ ਜਾਣਾ, ਵਿਕਾਰ ਦਾ ਮਿੱਟ ਜਾਣਾ। ਮਨ ਨਾ ਕੁਛ ਕਿਸ ਤਰ੍ਹਾਂ ਹੋਵੇ? ਜਪ ਨਾਲ। ਮਨ ਜੈਸੇ ਜਪ ਨਾਲ ਜੁੜੇ ਤਾਂ ਸਮਾਂ ਤਾਂ ਖੋ ਜਾਏਗਾ। ਮਨੁੱਖ ਸਭ ਕੁਝ ਹੋਣਾ ਚਾਹੁੰਦਾ ਹੈ, ਸਮੇਂ ਵਿੱਚ ਸਮੇਂ ਦੀ ਵਰਤੋਂ ਕਰਕੇ ਸਭ ਕੁਝ ਹੋਣਾ ਚਾਹੁੰਦਾ ਹੈ, ਅਤੇ ਸਮਾਂ ਹੀ ਨਾਸ ਹੋ ਜਾਏ, ਸਮਾਂ ਹੀ ਖੋ ਜਾਏ। ਅਤੇ ਕਿਸ ਤਰ੍ਹਾਂ ਖੋ ਜਾਏ? ਮਨ ਜੁੜ ਜਾਏ ਸਿਰਫ ਇੱਕ ਸ਼ਬਦ ਨਾਲ, ਅਤੇ ਇੱਕ ਸ਼ਬਦ ਇੱਕ ਸੈਕਿੰਡ, ਸਮੇਂ ਦਾ ਬਹੁਤ ਛੋਟਾ ਵਾ, ਇਸੇ ਨੂੰ ਵਰਤਮਾਨ ਕਹਿੰਦੇ। ਜਪ ਦਾ ਮਤਲਬ ਇੰਨਾ ਹੀ ਹੈ, ਮਨੁੱਖ ਵਰਤਮਾਨ ਦੇ 'ਚ ਆ ਜਾਏ ਔਰ ਉਸਦੇ ਅੰਦਰ ਇਹ ਭਾਵ ਮਿੱਟ ਜਾਏ, ਮੈਂ ਕੁਛ ਹਾਂ, ਮੈਂ ਕੁਛ ਹਾਂ, ਸਭ ਕੁਛ ਟੁੱਟ ਜਾਏ, ਗਿਰ ਜਾਏ, ਜਪ ਦੇ 'ਚ ਗਿਰ ਜਾਂਦਾ ਹੈ। ਔਰ ਵਾਕਈ ਉਹ ਜਪ ਅਜਪਾ ਜਾਪ ਬਣ ਜਾਏ, ਮਨੁੱਖ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ, ਗੁਰੂ ਦਾ ਰੂਪ ਬਣ ਜਾਂਦਾ ਹੈ। ਐਸੇ ਸਿੱਖ ਨੂੰ ਵੇਖ ਕੇ ਹੀ ਕਲਗੀਧਰ ਪਾਤਸ਼ਾਹ ਨੇ ਕਹਿ ਦਿੱਤਾ ਸੀ, ਇਹ ਮੇਰਾ ਆਪਣਾ ਰੂਪ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੋ ਨਿਵਾਸ। 2 ਮਿੰਟ ਆਪਾਂ ਜਪ ਕਰ ਲਈਏ, ਆਉਂਦਾ ਤਾਂ ਇਹ ਅੰਮ੍ਰਿਤ ਵੇਲੇ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਰੁੱਤ ਤਾਂ ਉਹੀ ਹੈ, ਸਹੀ ਪੂਰੇ ਸਾਜੇ ਵਕਤੇ ਉੱਪਰ ਲਰਮ, ਰੁੱਤ ਤਾਂ ਉਹੀ ਹੈ, ਸਮਾਂ ਤਾਂ ਉਹੀ ਹੈ। ਪਰ ਠੀਕ ਹੈ, ਕਈ ਦਫ਼ਾ ਬੇਰੁੱਤੀ ਖੇਤੀ ਵੀ ਬੀਜਣੀ ਪੈ ਜਾਂਦੀ ਹੈ, ਰੁੱਤ ਦੇ ਨਹੀਂ ਖੇਡ ਬਣੇ, ਬੇਰੁੱਤੀ ਸੀ, ਲੇਕਿਨ ਬਾਗ ਲੱਗਦੇ ਨੇ ਇਸ ਨੂੰ ਰੁੱਤ ਦੇ ਨਾਲ ਬੀਜਣ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਇਸੇ ਨੂੰ ਹੀ ਸਨਾਤਨੀਆਂ ਨੇ ਕਿਹਾ ਬ੍ਰਹਮ ਮਹੂਰਤ,
ਇਹ ਪਰਮਾਤਮਾ ਦਾ ਸਮਾਂ ਹੈ। ਬਾਕੀ ਸਮੇਂ ਮਨੁੱਖ ਦੇ ਆਪਣੇ ਨੇ। ਬ੍ਰਹਮ ਮਹੂਰਤ, ਇਹ ਤਾਂ ਬ੍ਰਹਮ ਦਾ ਸਮਾਂ, ਇਹ ਤਾਂ ਪਰਮਾਤਮਾ ਦਾ ਸਮਾਂ। ਇਸੇ ਨੂੰ ਇਸਲਾਮ ਨੇ ਅਲਲ ਸਵਾ ਕਹਿ ਦਿੱਤਾ ਹੈ, ਅੱਲਾ ਦੀ ਸਵਾ। ਇਹ ਤਾਂ ਅੱਲਾ ਦੀ ਹੈ, ਇਹ ਤੇਰੀ ਨਹੀਂ ਹੈ, ਤੂੰ ਆਪਣੇ ਵਾਸਤੇ ਨਹੀਂ, ਇਹ ਅੱਲਾ ਵਾਸਤੇ। ਅਲਲ ਸਵਾ ਅੰਮ੍ਰਿਤ ਵੇਲਾ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਕੁੱਟੇ ਨਾਈ। ਇਸ ਨੂੰ ਇਰਾਨੀ ਸੂਫੀ ਸੰਤ ਸ਼ੇਖ ਸਾਦੀ ਨੇ ਸਾਫ ਕਹਿ ਦਿੱਤਾ ਹੈ, ਦੁਆ ਕੁਨ ਬਾ ਸ਼ਬ ਚੋਂ ਗਦਾਇਆ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਗਦਾਗਰ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਭਿਖਾਰੀ ਦਾ ਮਤਲਬ ਨਾ ਕੁਛ ਹੋ ਜਾ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਸਭ ਕੁਛ ਹੋ ਜਾਏਗਾ, ਤੂੰ ਸਭ ਕੁਛ ਹੋ ਜਾਏਗਾ। ਆਓ ਦੇਖੋ, ਕੋਸ਼ਿਸ਼ ਕਰੀਏ ਨਾ ਕੁਛ ਹੋਣ ਦੀ। ਸਤਿਗੁਰੂ ਬਾਗ ਲਾਵਨ, ਸਿਰਫ 2 ਮਿੰਟ ਕਿਉਂਕਿ ਸਮਾਂ ਹੋ ਗਿਆ, ਅਤੇ ਫਿਰ ਬਾਕੀ ਦੀ ਮਰਿਆਦਾ ਦੀ ਪੂਰਤੀ ਕਰਨੀ। ਅਰਦਾਸ ਸੁਣੀ, ਹੁਕਮਨਾਮਾ ਆਪਣੇ ਸਰਵਣ ਕਰਨਾ, ਲੰਗਰ ਪ੍ਰਸ਼ਾਦ ਛਕਣਾ, 2 ਮਿੰਟ ਦਾ ਸਿਰਫ ਜਪ। ਇਹ ਧੁਨਾਕਾਰ ਆਵਾਜ਼ ਜਿਵੇਂ ਘੜਿਆਲ ਨੂੰ ਵਜਾਈਦਾ ਨਾ, ਇਹ ਘੜਿਆਲ ਇੱਕਦਮ ਬੰਦ ਨਹੀਂ ਹੁੰਦਾ, ਆਹਿਸਤਾ ਆਹਿਸਤਾ ਬੰਦ ਹੁੰਦਾ। ਧੁਨਾਕਾਰ ਆਵਾਜ਼ ਇਸ ਨੂੰ ਕਹਿੰਦੇ ਨੇ। ਇਹ ਓਅੰਕਾਰ ਦੀ ਧੁਨੀ ਵੀ ਧੁਨਾਕਾਰ ਹੈ। ਸਾਰੇ ਵਿਦਵਾਨ ਹੁਣ ਮੰਨਣ ਲੱਗ ਪਏ ਨੇ, ਕਿਸੇ ਵੀ ਮੰਤਰ ਦਾ ਜਪ ਜਦ ਅਜੱਪਾ ਹੋ ਜਾਂਦਾ, ਜ਼ਬਾਨ ਚੁੱਪ ਹੋ ਜਾਂਦੀ ਹੈ, ਉਸ ਨੂੰ ਓਅੰਕਾਰ ਦੀ ਧੁਨੀ ਸਾਰੇ ਬ੍ਰਹਿਮੰਡ ਦੇ ਸੁਣਾਈ ਦਿੰਦੀ। ਇਹ ਮੂਲ ਧੁਨੀ ਹੈ, ਓਅੰਕਾਰ ਆਦ ਕਥਨੀ ਅਨਾਦ, ਕਲਗੀਧਰ ਪਾਤਸ਼ਾਹ। ਬੜਾ ਲੰਬਾ ਚੌੜਾ ਖੁਲਾਸਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਖੈਰ, 2 ਮਿੰਟ। ਵਾਹਿਗੁਰੂ। ਦੇਵ ਜੀ ਮਹਾਰਾਜ ਬਖਸ਼ਿਸ਼ਾਂ ਕਰਨ, ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਤੁਹਾਨੂੰ ਵਾਹਿਗੁਰੂ ਦਾ ਰੂਪ ਬਣਾ ਦੇਣ। ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਫਲ ਹੋਵੇ। ਬੁੱਲ ਚੁੱਕ ਦੀ ਸ਼ਮਾ, ਮਨੁੱਖ ਇਹ ਜਪ ਕਿਉਂ ਨਹੀਂ ਕਰਦਾ ਅਤੇ ਮੌਤ ਨੂੰ ਚੇਤੇ ਕਿਉਂ ਨਹੀਂ ਕਰਦਾ? ਉਹਦਾ ਕਾਰਨ ਅਗਲੇ ਸਲੋਕ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ। ਇਹ ਸਾਰੇ ਸਲੋਕਾਂ ਦੀ ਵਿਚਾਰ ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਹੀ ਸਮਾਪਤੀ। ਭੁੱਲ ਸੁੱਖ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ।